सत श्री अकाल तमाम दर्शकों का, मैं प्रकाश शर्मा स्वागत करदा। पिंडां दे विच जदों आपां विचरदे आं ते आपां नूं पिंडां दी भाईचारक सांझ दीआं मिसालां मिलदीआं ने, पर पिछले 3 या 4 महीनों तो मलेरकोटला दे पिंड कुप खुरद जिहड़ा कि हलका अमरगढ़ दे अधीन आउंदा है, इत्थे इक विवाद देखण नूं मिलिआ। जट भाईचारे ते एससी भाईचारे दे विच मामला सी हड्डा रूड़ी नूं लैके। एससी भाईचारे ने अपनी आवाज़ बुलंद की, क्योंकि उन्होंने कहना सी कि जिथे हड्डा रूड़ी है, एक तो उत्थे पीण वाला पानी है जिहड़ा उन्होंने घर आउंदा है ते ओ उत्थों ही आउंदा है, ते दूसरा उन्होंने जिहड़ियां भावनावां जुड़ियां होईयां सी, क्योंकि उत्थे उन्हां दा शमशान घाट भी सी ते नाल ही उत्थे छोटे बच्चों नूं दफनाया जाता है। तो साढ़े नाल जसवीर सिंह जी मौजूद ने। गढ़ी साहब, किवें लै रहे हो इस मसले नूं, किवें देखदे हो जी? देखो, पंजाब दे विच संगरूर जिहड़ी लोक सभा आ, आम आदमी पार्टी कहिंदी साडी राजधानी आ। 2014 तो मैंबर पार्लीमेंट इत्थे श्री भगवंत मान जी रहे, जिहड़े हुण मुख्यमंत्री आ। लेकिन आम आदमी पार्टी की इस हकूमत दे विच और उन्हां दे मैंबर पार्लीमेंट काल के दौरान हमेशा दलतां ते धक्के वधे आ। अमरगढ़ का चपड़ौदा का केस होया, खरबूजे तोड़न की घटना, दलत रगड़े गए। चंगाली वाला का केस होया, दलत नूं कुट कुट के एक पिल्लर दे नाल और उहदे पट्टां दा जमूर नाल प्लास नाल मास नोचिया गया, PGI जाके उहदियां लत्तां बढ़ होईयां, मर गया। भगवंत मान जी MP आ, दोवां केसां च किते नहीं जाके खड़ा होया। आ कोले ही आ हुण अमरगढ़ का हलका आ, कोले ही सरबरपुर पिंड वा, उत्थों दी दलत धर्मशाला का मामला आ। जिदा प्रशासन कुप खुरद के मुद्दे पर 4 महीनों तो चुप वा, तो सरबरपुर पिंड दे विच पिछले 8 तरीक तो एक बजुर्ग भुख हड़ताल पर बैठा, लेकिन प्रशासन सुता पिया। इस तरह नाल देड़वे दे विच हसनपुर पिंड दे विच केस होया, 9 साल की बच्ची जिहड़ी आ उह बलात्कार का शिकार हुई, 9वीं च पढ़ती सी, ते ओ मतलब प्रशासन उत्थे जिहड़ा हैगा की लगदा, की लगदा कि मामला जिहड़ा इह दलित होण दा रोल बड़ा नैगेटिव रहा। आम आदमी पार्टी की राजधानी होवे संगरूर, तो दलतों के हर असैंबली दे विच जुलम धक्का अत्याचार बढ़ रहा होवे। आ जिहड़ा कुप खुरद का जिहड़ा मुद्दा आया, 12 शड्यूल कास्ट नौजवानों ते परचा दर्ज किया, MA BEd BTech डिप्लोमा होल्डर 3, एक मुंडा DJ की मालकी करता आ, एक मुंडा बड़ा पेंटर का ठेकेदार वा, और जिहड़े बंदे किते रुजगार च लगे दलित भाईचारे दे, आम आदमी पार्टी की सरकार ने साजिश करके चुन चुन के उन्हां ते परचे दर्ज किए, चुन चुन के। मतलब दलित भाईचारे नूं आम आदमी पार्टी की मानसिकता दलित विरोधी नहीं, कल्ली मजदूर विरोधी भी आ। पिछले दिन ही मजदूरों ने बड़ा कट संगरूर रखिया, और जदों तक जोरावर धरना लाउंदा तां भगवंत मान जफियां पाउंदा, जूस पींदा, लेकिन जदों मजदूर जांदा तां जुत्तियां मोहरे रख के बैठा हुंदा, डंडे मोहरे रख के बैठा हुंदा, तशद्दद करदा आ, और साढ़े मजदूर भाईचारे नूं कुट कुट के उत्थे पग्गां दी भी बेअदबी नहीं, हुण तां किसे ने गल चक्की, पंजाब दी धरती आ, एक नशेड़ी दी भी पग उत्तर जाए ਤਾਂ ਪੂਰੇ ਪੰਜਾਬ 'ਚ ਹੱਲਾ ਗੁੱਲਾ ਹੋ ਜਾਂਦਾ, ਜੀ ਬੇਅਦਬੀ ਹੋ ਗਈ ਪੱਗ ਦੀ, ਬੇਅਦਬੀ ਹੋ ਗਈ, ਦਾੜੀ ਪੱਟੀ ਗਈ, ਕੇਸ ਖਿਲਾਰੇ। ਲੇਕਿਨ ਆ ਮਜ਼ਦੂਰ ਕੁੱਟੇ ਗਏ, ਪੱਗਾਂ ਔਰ ਚੁੰਨੀਆਂ ਨੋਚ ਨੋਚ ਕੇ ਉਤਾਰੀਆਂ ਗਈਆਂ ਪੁਲਿਸ ਪ੍ਰਸ਼ਾਸਨ ਵੱਲੋਂ। ਆਮ ਆਦਮੀ ਪਾਰਟੀ ਦੀ ਰਾਜਧਾਨੀ ਹੋਵੇ ਸੰਗਰੂਰ, ਨਾ ਇੱਥੇ ਮਜ਼ਦੂਰ ਦੀ ਸੁਣਵਾਈ ਆ, ਨਾ ਦਲਿਤ ਦੀ ਸੁਣਵਾਈ ਆ। ਬਹੁਜਨ ਸਮਾਜ ਪਾਰਟੀ ਇਸ ਧੱਕੇ ਦੇ ਖਿਲਾਫ਼ ਅੱਜ ਕੁੱਪ ਖੁਰਦ ਝੰਡਾ ਕੱਢਿਆ, ਔਰ ਅਸੀਂ ਹਰ ਉਸ ਪਿੰਡ ਝੰਡਾ ਕੱਢਾਂਗੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਚੰਦ ਜਿਹੜੇ ਲੋਕ ਵਾ ਰਾਜਨੀਤਿਕ ਦਬਾਅ ਪਾ ਕੇ ਦਲਤਾਂ ਔਰ ਗਰੀਬਾਂ ਮਜ਼ਦੂਰਾਂ ਪਛੜਿਆਂ 'ਤੇ ਪਰਚੇ ਦਰਜ ਕਰਾਉਂਦੇ, ਅਸੀਂ ਉਹ ਲੜਾਈ ਲੜਾਂਗੇ। ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਮੈਂ ਸਾਰਿਆਂ ਦਾ ਮੁੱਖ ਮੰਤਰੀ ਹਾਂ, ਚਾਹੇ ਉਹ ਦਲਿਤ ਭਾਈਚਾਰਾ ਹੋਵੇ, SC BC ਜਾਂ ਫਿਰ ਸਿੱਖ ਭਾਈਚਾਰਾ, ਜੱਟ ਭਾਈਚਾਰਾ ਕਹਿ ਸਕਦੇ ਹਾਂ, ਸਾਰਿਆਂ ਦਾ ਮੁੱਖ ਮੰਤਰੀ ਹਾਂ ਮੈਂ। ਅਤੇ ਲੱਗਦਾ ਵੀ ਤੁਹਾਨੂੰ ਜਿਹੜਾ ਐਸੀਆਂ ਦੇ ਨਾਲ ਇਸ ਵੇਲੇ ਇਸ ਸਮਾਜ ਦੇ ਵਿੱਚ 21ਵੀਂ ਸਦੀ 'ਚ ਧੱਕਾ ਹੋ ਰਿਹਾ? ਇਕੱਲਾ ਦਲਿਤ ਨਹੀਂ, ਇਕੱਲਾ ਮਜ਼ਦੂਰ ਨਹੀਂ, ਜਲੰਧਰ ਦਾ ਮਹੱਲਾ ਪੈਂਦਾ ਲਤੀਫਪੁਰਾ ਜੀ, 50 ਘਰ ਸਿੱਖ ਭਾਈਚਾਰੇ ਦੇ, ਨਰੋਲ ਸਿੱਖ ਭਾਈਚਾਰਾ, ਪਿਛਲੇ 70 ਸਾਲਾਂ ਤੋਂ ਉੱਥੇ ਰਹਿ ਰਹੇ, ਕੋਠੀਆਂ ਵਧੀਆ ਬਣੀਆਂ ਆ, ਅਤੇ ਸਰਕਾਰੀ ਹੁਕਮਾਂ ਦੀ ਆੜ 'ਚ, ਹਾਈ ਕੋਰਟ ਹੁਕਮਾਂ ਦੀ ਆੜ ਦੇ ਵਿੱਚ ਇੰਪਰੂਵਮੈਂਟ ਟਰੱਸਟ ਦੀ ਜ਼ਮੀਨ ਦਾ ਹਵਾਲਾ ਦੇ ਕੇ ਉਹ ਸਾਰਾ ਹੀ ਉੱਥੇ ਢਹਿ ਢੇਰੀ ਕਰ ਦਿੱਤਾ ਗਿਆ, ਔਰ ਬਜ਼ੁਰਗ ਜਿਹੜਾ ਸਿੱਖ ਭਾਈਚਾਰੇ ਦਾ ਉਹ ਜੱਫੀ ਪਾ ਰਿਹਾ ਕੋਠੀ ਨੂੰ, ਮਾਂ 80 ਸਾਲ ਦੀ ਬਿਰਧ ਜਿਹਨੇ ਆਪਣੀ ਘਰ ਨੂੰ ਬਣਾਇਆ ਉਹ ਆਪਣੇ ਆਲਣੇ ਦੇ ਗੇਟ ਨੂੰ ਜੱਫੀ ਪਾ ਕੇ ਰੋਣ ਡਈ ਆ, 20-20 ਪੁਲਿਸ ਮੁਲਾਜ਼ਮ ਧੂ ਧੂ ਕੇ ਉਹਨਾਂ ਨੂੰ ਕੋਠੀਆਂ ਦੇ ਜਿਹੜਾ ਉੱਪਰ ਬਨੇਰਿਆਂ ਤੋਂ ਉਤਾਰਦੇ ਆ, ਗੇਟਾਂ ਛਡਾਉਂਦੇ ਆ। ਇਹਨਾਂ ਦਲਤਾਂ ਦਾ ਆ, ਨਾ ਇਹ ਮਜ਼ਦੂਰਾਂ ਦਾ ਆ, ਨਾ ਇਹ ਸਿੱਖਾਂ ਦਾ ਆ, ਨਾ ਇਹ ਪਛੜਿਆਂ ਦਾ ਆ, ਇਹ ਤਾਂ ਦਿੱਲੀ ਦੇ ਕੇਜਰੀਵਾਲ ਦਾ ਪਿਆਦਾ ਆ ਜਿਹੜਾ RSS ਦੇ ਹੈੱਡਕੁਆਟਰ ਤੋਂ ਚੱਲਦਾ ਆ।
ਕੀ ਲੱਗਦਾ ਵੀ ਜਿਹੜੀ ਅੱਜ ਦੀ ਮੀਟਿੰਗ ਤੁਹਾਡੀ ਹੋਈ ਹੈ ਪ੍ਰਸ਼ਾਸਨ ਦੇ ਨਾਲ ਕੀ ਨਤੀਜਾ ਨਿਕਲਿਆ ਜੀ ਉਹਦਾ? ਇਹਦਾ ਨਤੀਜਾ ਪ੍ਰਸ਼ਾਸਨ ਅੱਜ ਸੀਰੀਅਸ ਨਜ਼ਰ ਆਇਆ, ਪ੍ਰਸ਼ਾਸਨ ਦੀ ਸਹਿਰਦਤਾ ਆ। ਮੈਂ ਚਾਹੁੰਦਾ ਵਿੱਚ ਭਲਾ ਹੀ 4 ਮਹੀਨਿਆਂ ਬਾਅਦ ਉਹ ਜਾਗੇ ਆ। 4 ਮਹੀਨੇ ਪਹਿਲਾਂ ਮਤਲਬ ਉਹ ਇਸ ਵਿਸ਼ੇ ਦੇ ਉੱਤੇ ਮਤਲਬ ਸਹਿਰਦ ਨਹੀਂ ਸੀਗੇ ਉਹ। ਫਿਰ ਲਟਕਣਾ ਕਿਉਂ ਸੀ ਮਾਮਲਾ? ਨੰਬਰ 1 ਲਟਕਣਾ ਕਿਉਂ ਸੀ? 12 ਬੱਚੇ ਸ਼ਡਿਊਲ ਕਾਸਟ ਭਾਈਚਾਰਿਆਂ ਦੇ ਪਰਚੇ 'ਚ ਪਾ ਲਏ, 10 ਅਣਪਛਾਤੇ ਪਾ ਲਏ, ਅਤੇ ਦੂਜੀ ਧਿਰ 'ਤੇ ਅੱਜ ਤੱਕ ਕ੍ਰੋਸ ਪਰਚਾ ਹੀ ਨਹੀਂ ਕਰ ਸਕੀ। ਸ਼ਰੇਆਮ ਪਿੰਡ ਦਾ ਬੱਚਾ ਬੱਚਾ ਚੀਕ ਚੀਕ ਕੇ ਬੋਲ ਰਿਹਾ ਕਿ ਸਾਡੀ 20 ਦਿਨ ਦੁੱਧ ਦੀ ਡੈਰੀ ਲੱਗ ਰਹੀ ਪਿੰਡ ਦੇ ਵਿੱਚ, ਸਾਡਾ ਸਮਾਜਿਕ ਬਾਈਕਾਟ ਹੋਇਆ, ਲੇਕਿਨ ਪ੍ਰਸ਼ਾਸਨ ਸੁੱਤਾ ਪਿਆ ਰਿਹਾ। ਦੂਸਰੀ ਧਿਰ ਕੋਈ ਕਾਰਵਾਈ ਨਹੀਂ ਜੀ। ਪਿੰਡ ਦੇ ਲੋਕ ਚੀਕ ਚੀਕ ਕੇ ਰੌਲਾ ਪਾਉਂਦੇ ਆ ਕਿ ਜਿਹੜਾ ਉਹ ਸ਼ਰਾਰਤੀ ਅੰਸਰ ਹੈ ਜਿਹਨੇ ਸ਼ਮਸ਼ਾਨ ਘਾਟ ਦਾ ਗੇਟ ਤੋੜਿਆ, ਉਹ ਇੱਥੋਂ ਕਹਿ ਕੇ ਗਿਆ ਜਾਤੀ ਸੂਚਕ ਗਾਲੀ ਗਲੋਚ ਕਰਦਾ ਹੋਇਆ। ਮੈਂ ਹੁਣ ਦੁਹਰਾਉਂਦਾ, ਮੀਡੀਆ 'ਚ ਚੰਗਾ ਨਹੀਂ ਲੱਗਦਾ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਅਰਜ ਵੀ ਪ੍ਰਸ਼ਾਸਨ ਦੀ ਹਾਜ਼ਰੀ 'ਚ ਸਾਰੇ ਪਿੰਡ ਵਾਲੇ ਕਹਿ ਰਹੇ ਸੀ ਕਿ ਵੀ ਅਸੀਂ ਸਾਨੂੰ ਤਾਂ ਇੱਦਾਂ ਜਾਤੀ ਸੂਚਕ ਗਾਲੀ ਗਲੋਚ ਹੋਇਆ। ਅਤੇ ਪ੍ਰਸ਼ਾਸਨ ਅੱਜ ਭੈਣ ਕੁਮਾਰੀ ਮਾਇਆਵਤੀ ਜੀ ਜਿਹੜੇ ਰਾਸ਼ਟਰੀ ਪ੍ਰਧਾਨ ਹੈ, ਜਦੋਂ ਉਹਨਾਂ ਦੀ ਅਗਵਾਈ 'ਚ ਅਸੀਂ ਇਹ ਝੰਡਾ ਇੱਥੇ ਖੜ੍ਹਾ ਕੀਤਾ ਆ, ਤਾਂ ਪ੍ਰਸ਼ਾਸਨ ਥੋੜ੍ਹਾ ਸਿਹਰਦ ਹੋਇਆ ਆ। ਅਸੀਂ ਇਸ ਗੱਲ ਲਈ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਤੁਸੀਂ ਦੂਸਰੀ ਧਿਰ 'ਤੇ ਇਲਜ਼ਾਮ ਲਗਾ ਰਹੇ ਹੋ ਵੀ ਉਹਨਾਂ ਨੇ ਗੇਟ ਪੁੱਟਿਆ, ਦੂਸਰੀ ਧਿਰ ਵੀ ਤੁਹਾਡੇ 'ਤੇ ਇਲਜ਼ਾਮ ਲਾ ਰਹੀ ਹੈ ਵੀ ਇਹਨਾਂ ਕੋਲ ਕਿਹੜਾ ਪਰਮਿਸ਼ਨ ਸੀਗੀ ਗੇਟ ਲਾਉਣ ਦੀ ਉੱਤੇ? ਜੇ ਮਾਮਲਾ ਪ੍ਰਸ਼ਾਸਨ ਜਿਹਨਾਂ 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 ਨੇ ਜੇ ਕਿਸੇ ਨੇ ਗੇਟ ਲਾਇਆ ਉਹਦਾ ਜਿਹੜਾ ਕ੍ਰਾਈਮ ਬਣਦਾ ਉਹ 'ਤੇ ਉਹ ਕਾਰਵਾਈ ਕਰ ਲੈਣ, ਲੇਕਿਨ ਉਹ ਰਾਈਟ ਉਹਨਾਂ ਨੂੰ ਕਹਿਣ ਦਿੱਤਾ ਕਿ ਗੇਟ ਤੋੜ ਲੈਣ? ਕਿਆ ਦਲਿਤ ਭਾਈਚਾਰੇ ਨੂੰ ਪੰਜਾਬ 'ਚ ਦਬਾਇਆ ਜਾਏਗਾ? ਬਹੁਜਨ ਸਮਾਜ ਪਾਰਟੀ ਖੜੇਗੀ ਦਲਿਤ ਭਾਈਚਾਰੇ ਦੇ ਨਾਲ, ਬਹੁਜਨ ਸਮਾਜ ਪਾਰਟੀ ਖੜੇਗੀ ਹਰ ਗਰੀਬ ਨਾਲ, ਮਜ਼ਦੂਰ ਨਾਲ, ਮਜ਼ਲੂਮ ਨਾਲ, ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਗੀਰੂ ਸੋਚ ਵਾਲੇ ਜਾਤੀਵਾਦੀ ਸੋਚ ਦੇ ਤਹਿਤ ਕਿਸੇ ਮਜ਼ਲੂਮ ਨੂੰ, ਕਿਸੇ ਗਰੀਬ ਨੂੰ, ਕਿਸੇ ਦਲਿਤ ਭਾਈਚਾਰੇ ਤੋਂ ਹੋਵੇ, ਪਛੜਾ ਭਾਈਚਾਰੇ ਤੋਂ ਹੋਵੇ, ਸਿੱਖ ਭਾਈਚਾਰੇ ਤੋਂ ਹੋਵੇ, ਕਿਸੇ ਅਸੀਂ ਕਿਸੇ ਨੂੰ ਦਬਾਣ ਨਹੀਂ ਦੇਵਾਂਗੇ ਇਹਨਾਂ ਨੂੰ। ਕਿਤੇ ਨਾ ਕਿਤੇ ਇਹ ਵੀ ਗੱਲ ਉੱਠ ਰਹੀ ਹੈ ਦੂਸਰੀ ਧਿਰ ਵੱਲੋਂ ਕਿ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਰਾਜਨੀਤੀ ਕਰੀ ਜਾ ਰਹੀ ਹੈ। ਅਸੀਂ 4 ਮਹੀਨੇ ਬਾਅਦ ਆਏ ਹਾਂ ਅਤੇ 4 ਮਹੀਨੇ 'ਚ ਜੇ ਰੋਟੀਆਂ ਨਹੀਂ ਸੀ ਇਹਨਾਂ ਨੇ ਸੇਕਣ ਦੇਣੀਆਂ ਅਤੇ ਤਵਾ ਕਿਉਂ ਅੱਜ ਤੱਕ ਗਰਮ ਹੈ ਇਹਨਾਂ ਦਾ? ਇਹ ਤਵਾ ਠੰਡਾ ਕਿਉਂ ਨਹੀਂ ਕਰ ਲਿਆ ਇਹਨਾਂ ਨੇ ਜਿਹੜੇ ਗੱਲਾਂ ਕਰਦੇ ਨੇ? ਅਸੀਂ ਆਪਣੇ ਭਾਈਚਾਰੇ ਨੂੰ, ਜਿਹੜਾ ਇਸ ਦੇਸ਼ ਦਾ ਬਹੁਜਨ ਸਮਾਜ ਹੈ, ਗਰੀਬ ਵਾ, ਲਾਚਾਰ ਵਾ, ਜਿਹੜੇ ਵਿਚਾਰੇ 4-4 ਮਾਲਿਆਂ 'ਚ ਰਹਿੰਦੇ ਆ, ਜਿਹਨਾਂ ਕੋਲ ਜ਼ਮੀਨਾਂ ਦੇ ਨਾਂ 'ਤੇ ਕੱਖ ਨਹੀਂ ਹੈਗਾ, ਅਸੀਂ ਜਗੀਰੂ ਸੋਚ ਦੇ ਅੱਗੇ ਉਹਨਾਂ ਨੂੰ ਭੇਡਾਂ, ਇਹਨਾਂ ਭੇਡੀਆਂ ਜਗੀਰੂ ਸੋਚ ਜਿਹੜੀ ਭੇਡੀਆ ਸੋਚ ਹੈ ਉਹਦੇ ਅੱਗੇ ਇਹਨਾਂ ਨੂੰ ਅਸੀਂ ਭੇਡਾਂ ਬਣ ਕੇ ਲੰਮੇ ਨਹੀਂ ਪੈਣ ਦੇਵਾਂਗੇ। ਮੇਰਾ ਲਾਸਟ ਸਵਾਲ ਕਿ ਜਿਨ੍ਹਾਂ 12 ਨੌਜਵਾਨਾਂ ਦੇ ਉੱਤੇ ਪਰਚੇ ਹੋਏ ਨੇ, ਜੇਕਰ ਪ੍ਰਸ਼ਾਸਨ ਹੈ ਉਹ ਪਰਚੇ ਰੱਦ ਨਹੀਂ ਕਰਦਾ ਤਾਂ ਤੁਹਾਡੇ ਵੱਲੋਂ ਅਗਲੇਰੀ ਕਾਰਵਾਈ ਕੀ ਹੋਵੇਗੀ? ਸਾਨੂੰ ਪ੍ਰਸ਼ਾਸਨ 'ਤੇ ਭਰੋਸਾ, ਮਾਨਯੋਗ DC ਸਾਹਿਬ ਜ਼ਿਲ੍ਹੇ ਦੇ ਮੁਖੀ ਆ ਔਰ ਮਾਨਯੋਗ SSP ਸਾਹਿਬ, ਉਹਨਾਂ ਨੇ ਵੀ ਲੰਬਾ ਸਮਾਂ ਇਹਨੂੰ ਗੱਲਬਾਤ ਕਰਕੇ ਇਸ ਮਾਮਲੇ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਅੱਜ ਦੂਜੀ ਵਾਰੀ ਉਹਨਾਂ ਨੂੰ, DC ਸਾਹਿਬ ਨੂੰ ਪਹਿਲੀ ਵਾਰੀ ਮਿਲਿਆ ਔਰ SSP ਸਾਹਿਬ ਨੂੰ ਮੈਂ ਦੂਜੀ ਵਾਰੀ ਮਿਲਿਆ। ਦੋਨੋਂ ਜਿਹੜੇ ਅਫਸਰ ਸਹਿਬਾਨ ਆ ਉਹ ਇਸ ਮਾਮਲੇ 'ਚ ਬੜੇ ਸਿਹਰਦ ਲੱਗਦੇ ਆ ਔਰ ਸਾਨੂੰ ਉਮੀਦ ਹੈ ਕਿ ਉਹ ਸਹੀ ਇਨਸਾਫ਼ ਜਿਹੜਾ ਜਸਟਿਸ ਕਰਕੇ ਇਸ ਮਾਮਲੇ ਨੂੰ ਨਿਬੇੜਨਗੇ, ਸਾਨੂੰ ਭਰੋਸਾ ਉਹਨਾਂ 'ਤੇ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਅਤੇ ਇਹ ਸਨ ਜਸਵੀਰ ਸਿੰਘ ਗੜੀ ਜੀ, ਜਿਨ੍ਹਾਂ ਦਾ ਕਹਿਣਾ ਕਿ ਪ੍ਰਸ਼ਾਸਨ ਨੂੰ ਇਸ ਮਾਮਲੇ ਦੇ ਉੱਤੇ ਹੈ ਜਿਹੜਾ ਚੰਗੀ ਤਰ੍ਹਾਂ ਵਿਚਾਰਨਾ ਚਾਹੀਦਾ ਹੈ ਅਤੇ ਇਸ ਮਾਮਲੇ ਨੂੰ ਹੈ ਜਿਹੜਾ ਇੱਥੇ ਹੀ ਨਿਪਟਾਉਣਾ ਚਾਹੀਦਾ ਹੈ, ਇੱਥੇ ਹੀ ਇਸ ਮਾਮਲੇ ਨੂੰ ਦਬਾ ਦੇਣਾ ਚਾਹੀਦਾ ਅਤੇ ਪਿੰਡਾਂ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਇਸ ਤਰ੍ਹਾਂ ਹੀ ਬਣੀ ਰਹਿ ਜਾਏਗੀ।